सत श्रीकाल जी, मैं हाँ होस्ट तुहाडा कुलदीप गिल। बैक टू बेसिक प्रोग्राम लैके हाजिर हो चुके हैं। मेरे नाल मेरा साथ देणगे सुखदेव थापर साहब, हकीकत रेडियो दे प्रोड्यूसर डायरेक्टर। थापर साहब जी आया, सत श्रीकाल जी। कुलदीप जी सत श्रीकाल, और टैलीविजन काफला नाल जुड़े सारे श्रोतियां नूं मेरे वल्लों सत श्री अकाल, नमस्कार आदाब जी। हाँ जी, बहुत धन्यवाद थापर साहब, तुसीं कीमती समय दे विचों समां कढ के आपां प्रोग्राम दे अंगाज जिद्दां हैगा पिछले एपीसोड नूं काफ़ी भरवां हुंगारा मिलिया, ते आपां कंटिन्यू रखांगे बैक टू बेसिक दे प्रोग्राम दे विच, जो कि आपां पिछे भांड्यां दे प्रोग्राम कीते सी। सानूं काफ़ी साडे दर्शकां दीआं कॉलां आईआं, कॉलां दे नाल नाल परसनली स्टूडियो दे विच वी आ के मिले, जो कि लोकल साढ़े ब्रैम्पटन एरिए साढ़े वासी है, तो क्योंकि गल करते हैं आप वैदर कंडीशन, वैदर के हिसाब न जो समर आती है तो अपना खाना पीना, तुरना फिरना, कपड़े लीड़े, जो सियाल आता है मतलब सर्दी आँदी है, रुत्त आँदी हैगी, आप उस हिसाब के जो चेंज कर लेने हैं, राइट, खाना पीना भी, कपड़े लीड़े, सारा कुछ। पर वैदर कंडीशन जी हैगी की इफेक्ट पैंदे ने, सर्दियां जदों आउंदियां ने सानू केड़ी केड़ी चीज़ां तों अवेयर रहना चाहिदा हैगा। कुलदीप, अज दा विशा बड़ा प्यारा आ जिहदे विच तुसीं गल कीती कि वैदर दे हिसाब दे नाल साडे उत्ते की प्रभाव ने, और साडा टॉपिक भी बैक टू बेसिक आ जी। और जेकर असीं देखिए कि संसार भर दे विच वक्खरे वक्खरे खेत्रां दे विच वक्खो वक्खरे वैदर ने जी, किते गर्म आ, किते सर्द आ, किते दोनों तरह का, कितने चार दी चार रुत्तां आउंदियां ने जी। और तुसीं देखो कि हर दुनिया के हिस्से दे विच वैदर दे हिसाब दे नाल लोकां दे शरीरक ते मानसिक प्रभाव ने उहनां दे उपर जी। हुण जिथे अफरीका वर्गे मुल्कां च गर्मी पैंदी ने, उत्थों दे लोक देखो सेहत पक्खों तकड़े ने, उहनां दे स्किन कलर वक्खरे तरहां दे ने जी। जिथे बहुत ठंड पैंदी है उत्थे लोक वक्खरे तरहां दे ने जी। और कई जगह दे उत्ते हर तरहां दा मौसम आ, उहनां दे लोक वक्खरे ने। सो भाव के वक्खो वक्खरे खेत्रां दे लोक अपने वातावरण के हिसाब के नाल ओह जिउंदे ने जी, उन्हां दा प्रभाव उस तरह पैंदा आ। सो जिहड़ा तुहाडा सवाल आ कि वैदर का प्रभाव, डेफिनेटली वैदर का प्रभाव मनुख दे उत्ते पहलां भी रहा आ, अज भी है, तो आने वाले समय के भी रहेगा। तुसीं गल कीती हैगी आ वैदर दे भी, जिदां वैदर ठंड आ जिथे उत्थे गोरे लोकी ने, गोरे चिट्टे लोकी ने, ते जिथे ज्यादा गर्मी आ उत्थे थोड़े जिहे ब्राउन जां अपने कलर दे डार्क कलर दे विच हैगे ने, राइट। पर उहदे नाल जिदां एक सुभाअ दे विच भी बहुत वड्डा फर्क पैंदा हैगा। बिलकुल पैंदा, जिथे ट्रॉपिकल वैदर मतलब गर्म वैदर हैगा, उहनां दा जिहड़ा खाना पीना ते उन्हां दा जिहड़ा बोलबाणी दा माहौल जिहड़ा हैगा अंदरों, जिहड़े बड़े दिल दे ओह दिलदार जे इंसान हुंदे ने जी, की कहना चाहुंदे इस बारे? उही गल आ गई ना कुलदीप, चलो तुसीं ते कह दित्ता वी ट्रॉपिकल वैदर दे लोकां दा जिहड़ा सुभाव वखरा आ जी। नहीं देखो, फर्क ते पैंदा आ, पर अगेन जे आपां कह लईए वी हर तरहां दे वैदर दे विच तुहानूं चंगे लोक ही मिलणगे, सारे दिलदार लोक मिलणगे। ਇਹ ਵੀ ਮੈਨੂੰ ਲੱਗਦਾ ਵੀ ਹਰ ਇੱਕ ਜਿਹੜਾ ਪਰਸਨਲ ਲੈਵਲ ਦੇ ਉੱਤੇ ਜਿਹੜਾ ਮਨੁੱਖ ਦਾ ਸੁਭਾਅ ਆ ਉਹ ਵੀ ਬਹੁਤ ਕੁਛ ਡਿਪੈਂਡ ਕਰਦਾ ਜੀ। ਜੀ ਜੀ ਜੀ, ਵਾਕਿਆ ਹੀ ਸਹੀ ਗੱਲ ਆ। ਅਤੇ ਹੁਣ ਗੱਲ ਕਰਦੇ ਆਪਾਂ ਇਸ ਮੁਲਕ ਦੀ, ਕੈਨੇਡਾ ਦੀ ਗੱਲ ਕਰਦੇ ਹੈਗੇ ਹਾਂ। ਕੈਨੇਡਾ ਦੇ ਵਿੱਚ ਆਲਰੇਡੀ ਜਿਹੜਾ ਸਰਦੀਆਂ ਦਾ ਮੌਸਮ ਜਿਹੜਾ ਹੈਗਾ ਸ਼ੁਰੂ ਹੋ ਚੁੱਕਿਆ ਹੈਗਾ, ਸਨੋ ਅਤੇ ਟੈਂਪਰੇਚਰ ਜਿਹੜਾ ਹੈਗਾ ਡੌਨ ਮਾਈਨਸ ਦੇ ਵਿੱਚ ਟੈਂਪਰੇਚਰ ਆਲਰੇਡੀ ਜਾ ਚੁੱਕਿਆ ਹੈਗਾ। ਇਹਦੇ ਨਾਲ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਤੋਂ ਕਈ ਲੋਕ ਡੇ ਲਾਈਟ ਕਿਉਂਕਿ ਘੱਟ ਜਾਂਦੀ ਹੈਗੀ ਆ, ਜਿਹੜਾ ਸੂਰਜ ਸਵੇਰੇ 7-8 ਵਜੇ ਚੜ੍ਹਦਾ ਅਤੇ ਸ਼ਾਮ ਨੂੰ 4-5 ਵਜੇ ਜਿਹੜਾ ਛਿਪ ਜਾਂਦਾ ਹੈਗਾ, ਡੇ ਲਾਈਟ ਬਹੁਤ ਘੱਟ ਜਾਂਦੀ ਹੈਗੀ ਆ। ਕਈ ਲੋਕ ਥਾਪਰ ਸਾਹਿਬ ਲੋਕਾਂ ਨੂੰ ਜਿੱਦਾਂ ਡਿਪਰੈਸ਼ਨ ਵੀ ਲਾ ਲਓ ਤੁਸੀਂ, ਭਾਵੇਂ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ ਜਾਂ ਉਹਨਾਂ ਦੇ ਜਿਹੜੇ ਹੈਲਥ ਇਸ਼ੂ ਨੇ ਕਾਫੀ ਆ ਜਾਂਦੇ ਨੇ, ਕੀ ਕਾਰਨ ਕੀ ਹੈਗਾ? ਇੱਕ ਨਾ ਸਿਹਤ ਦੇ ਉੱਪਰ ਸੀਜ਼ਨਲ ਆਪਾਂ ਕਹਿ ਸਕਦੇ ਹਾਂ ਇਫੈਕਟਿਵ ਡਿਸਆਰਡਰ ਆ, ਉਹਨੂੰ ਸੈਡ ਕਹਿੰਦੇ ਨੇ। ਉਹ ਨਾ ਇਹਨਾਂ ਮੁਲਕਾਂ ਦੇ ਵਿੱਚ ਬਹੁਤ ਹੁੰਦਾ ਆ, ਔਰ ਸਾਡੇ ਸਰੋਤੇ ਵੀ ਇਸ ਗੱਲ ਨੂੰ ਨੋਟ ਕਰ ਸਕਦੇ ਆ ਕਿ ਜਦੋਂ ਸਿਆਲ ਆਉਂਦੇ ਨੇ ਧੁੱਪ ਘੱਟ ਨਿਕਲਦੀ ਆ, ਕਈ ਕਈ ਦਿਨ ਸਾਨੂੰ ਸੂਰਜ ਵੀ ਦੇਖਣ ਨੂੰ ਨਹੀਂ ਮਿਲਦਾ ਜੀ, ਚੜ੍ਹਦਾ ਹੀ ਨਹੀਂ ਸੂਰਜ, ਹੈ ਨਾ, ਅਸੀਂ ਦੇਖਦੇ ਰਹਿੰਦੇ ਬਾਹਰ ਵੀ ਖੈਰ ਅੱਜ ਨਿਕਲੂਗਾ ਜੀ। ਉਹਦੇ ਨਾਲ ਲੋਕਾਂ ਦੇ ਸੁਭਾਅ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਕੁਲਦੀਪ ਜੀ। ਤੁਸੀਂ ਦੇਖੋ ਕਈ ਲੋਕ, ਇਹਦੇ ਵਿੱਚ ਮੈਂ ਵੀ ਹੈ ਕਿ ਮੈਂ ਸੂਰਜ ਨਾ ਦੇਖਾਂ ਤਾਂ ਮੈਨੂੰ ਐਂ ਲੱਗਦਾ ਵੀ ਮੈਂ ਯਾਰ ਡਿਪਰੈਸ ਜਿਹਾ ਫੀਲ ਕਰ ਰਿਹਾ ਜੀ, ਹੈ ਨਾ, ਗੱਲ ਹੀ ਨਹੀਂ ਚੰਗੀ ਲੱਗਦੀ, ਸੂਰਜ ਉੱਧਰ ਬਾਹਰ ਨਿਕਲਿਆ ਹੋਵੇ ਤਾਂ ਮਨ ਵੀ ਖੜਦਾ ਮੇਰਾ ਜੀ। ਇੱਦਾਂ ਹੀ ਬਹੁਤ ਸਾਰੇ ਲੋਕ ਨੇ ਜਦੋਂ ਸੂਰਜ ਨਹੀਂ ਪੈਂਦਾ ਤਾਂ ਉਹਨਾਂ ਦੇ ਜਿਹੜਾ ਸੁਭਾਅ ਹੈਗਾ ਉਹਦੇ ਵਿੱਚ ਚੇਂਜਸ ਆਉਂਦੀਆਂ ਨੇ ਜੀ। ਹਾਂ ਵਾਕਿਆ ਜੀ ਜੀ,
क्योंकि उहदे नाल जिद्दां तुसीं हुण सैडनेस कहा कि बहुत लोकां नूं इह इक मैं कह सकदा वी प्रॉब्लम हैगी आ जी। जदों डेलाइट घट जांदी हैगी आ तां लोकी बड़ा मायूस जिहा फील करदे ने, मतलब खुश जिहा नहीं रहिंदे हैगे, भावें उहनां को कम कार वी हुंदे ने, सब कुछ हुंदा ने, पर थोड़ा जिहा सैड जिहा फीलिंग करदे ने, खाण पीण नूं नहीं जी करदा, कितें बाहर अंदर जाण नूं नहीं जी करदा हैगा। फिर की आपां मतलब उहदा मतलब उहदा क्योंकि जे नैगेटिव आ तां आपां पॉजिटिव पॉइंट उहदा की कर सकदे ने साडे लोकी। इहदे विच ना जिहड़ा तुसीं गल कीती, जिहड़ा पहला सवाल तुसीं कहा सीगा कि ट्रॉपिकल खेत्र दे लोग ओह बड़े खुशहाल मतलब हसमुख हुंदे ने जी, उहनां दे विच इक कारण इह वी आ कुलदीप जी, क्योंकि जो सूरज मिलता है, हुण सूरज नहीं मिलता तो अस डिप्रैस फील करते हैं जी, अस डिप्रैस फील करते सी कि इस नाल गल करन साडा मन नहीं करता जी जी। हुण जिथे सूरज चढ़ता है हमेशा ही इंडिया दे विच लोग किवें ठा ठा करके गल्लां करदे ने, उत्थे कोई सैड जा बैठा होवे कोई हुंदा, बहुते लोग तां हसमुख ही ने जी, है ना, क्योंकि सूरज देखण नूं मिलदा आ, मन खिड़िया रहिंदा आ, उहदे जिहड़े बॉडी दे हारमोन ने है ना ਉਹ ਬਿਲਕੁਲ ਜਿਹੜੇ ਹੈਪੀ ਵਾਲੇ ਮੂਡ ਵਾਲੇ ਹਾਰਮੋਨ ਨੇ ਉਹ ਆਲਵੇਜ਼ ਰਹਿੰਦੇ ਨੇ ਤੇ ਬੰਦੇ ਦਾ ਫਿਰ ਉਹ ਆਪੇ ਗੱਲਾਂ ਕਰਨ ਨੂੰ ਮਨ ਕਰਦਾ ਜੀ, ਹੈ ਨਾ। ਦੇਖੋ ਆਪਾਂ ਸਾਰੇ ਆਪਾਂ ਪੰਜਾਬ ਤੋਂ ਇੰਡੀਆ ਤੋਂ ਆਏ ਹੈਗੇ ਹਾਂ ਵੱਖੋ ਵੱਖਰੇ ਸੂਬਿਆਂ ਦੇ ਵਿੱਚੋਂ, ਪਰ ਕਿਉਂਕਿ ਅਸੀਂ ਗੱਲ ਪੰਜਾਬ ਦੀ ਕਰਦੇ ਹਾਂ ਕਿਉਂਕਿ ਅਸੀਂ ਪੰਜਾਬ ਆ, ਪੰਜਾਬ ਦੇ ਵਿੱਚੋਂ ਸਾਰਾ ਉੱਥੇ ਵਾਤਾਵਰਨ ਦੇਖਿਆ ਹੈਗਾ, ਖਾਣਾ ਪੀਣਾ ਦੇਖਿਆ ਹੈਗਾ, ਗਰਮੀਆਂ ਵੀ ਸਰਦੀਆਂ ਵੀ ਸਭ ਕੁਛ ਦੇਖਿਆ। ਸਰਦੀਆਂ ਦੇ ਵਿੱਚ ਥਾਪਰ ਸਾਹਿਬ ਜਦੋਂ ਸਵੇਰੇ ਉੱਠਦੀ ਸਾਰ ਚਾਹ ਦਾ ਕਰੋ ਪਿੰਨੀ ਖਾ ਕੇ, ਇੱਕ ਦੋ ਦੋ ਤਿੰਨ ਤਿੰਨ ਪਿੰਨੀਆਂ ਖਾ ਕੇ ਅਤੇ ਮੁੜ ਕੇ ਖੁੰਡਾਂ ਦੇ ਉੱਤੇ ਬੈਠ ਜਾਂਦੇ ਸੀ, ਜੋ ਕਿ ਚੁਰਸਤਿਆਂ ਦੇ ਮਤਲਬ ਲਾ ਲਓ ਜੋ ਵੀ ਬੈਠਣ ਨੂੰ ਇੱਕ ਜਗ੍ਹਾ ਹੁੰਦੀ ਸੀ। ਜਦੋਂ ਧੁੱਪ ਚੜ੍ਹਦਾ ਸੂਰਜ ਪੈਂਦਾ ਸੀ ਕਿ ਨਾ, ਫਿਰ ਉੱਥੇ ਸਾਰੇ ਕੇਰਾਂ ਮਤਲਬ ਹਾਸੀਆਂ ਖੇਡੀਆਂ ਹੁੰਦੀਆਂ ਸੀ। ਮੈਂ ਕਿਹਾ ਗੱਲ ਡਿੱਗ ਨਹੀਂ ਦਿੰਦੇ ਸੀਗੇ ਜੀ ਜੀ, ਹੈ ਨਾ, ਸੱਥਾਂ ਦੇ ਵਿੱਚ ਬੈਠੇ ਲੋਕ ਬਾਬੇ ਕੋਈ ਗੱਲ ਸਿੱਟ ਦਿੰਦੇ ਸੀਗੇ ਜੀ, ਉਹ ਤਾਂ ਪੂਰੇ ਕਪਲ ਦਾ ਕਮੇਡੀ ਸ਼ੋਅ ਹੀ ਹੁੰਦਾ ਸੀਗਾ ਜੀ। ਕਿਉਂਕਿ ਪੂਰੇ ਮੈਂ ਕਹਿੰਦਾ ਵੀ ਪੂਰੇ ਪੰਜਾਬ ਦਾ ਲਾ ਲਓ ਜਾਂ ਇੰਡੀਆ ਦਾ ਲਾ ਲਓ, ਉੱਥੇ ਜੋ ਵੀ ਤੁਹਾਨੂੰ ਘਰੇ ਬੈਠੋ ਨਹੀਂ ਪਤਾ ਹੈਗਾ, ਉਹ ਟੀਵੀ ਦੇ ਉੱਤੇ ਵੀ ਉਹਨਾਂ ਟਾਕ ਸ਼ੋਅ ਨਹੀਂ ਚੱਲਦੇ ਸੀਗੇ ਜਿੰਨੇ ਬੈਠੇ ਉੱਥੇ ਤੁਹਾਨੂੰ। ਤਾਂ ਹੀ ਅਸਲ ਵਿੱਚ ਥਾਪਰ ਸਾਹਿਬ ਇਹ ਸਹੀ ਗੱਲ ਆ, ਵੈਸੇ ਸੱਥਾਂ ਦੇ ਵਿੱਚ ਸਾਡੇ ਅੱਜ ਕੱਲ੍ਹ ਜੂਸ ਤਾਂ ਨਹੀਂ ਬੈਠਦਾ ਹੈਗਾ ਇਹਨਾਂ ਨੂੰ, ਟਾਈਮ ਹੀ ਨਹੀਂ ਹੈਗਾ ਵੈਸੇ ਇਹਨਾਂ ਕੋਲ, ਕਿਉਂਕਿ ਸੋਸ਼ਲ ਮੀਡੀਆ ਆ ਗਿਆ ਅੱਜ ਕੱਲ੍ਹ, ਤਾਂ ਕਰਕੇ ਅਸਲ ਵਿੱਚ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਆਪਣੇ ਬੱਚਿਆਂ ਨੂੰ, ਭਾਈ ਤੁਸੀਂ ਜਾ ਕੇ ਸੱਥਾਂ ਦੇ ਵਿੱਚ ਬੈਠੋ, ਤੁਹਾਨੂੰ ਉਹ ਕਿਤਾਬਾਂ ਗੱਲ ਪਤਾ ਲੱਗੇ ਵੀ ਤੁਹਾਨੂੰ ਉਹ ਕਿਤਾਬਾਂ ਦੇ ਵਿੱਚੋਂ ਨਹੀਂ ਮਿਲਣਾ ਹੈਗਾ, ਤੁਹਾਨੂੰ ਕੰਪਿਊਟਰ ਦੇ ਵਿੱਚੋਂ ਨਹੀਂ ਉਹ ਚੀਜ਼ਾਂ ਮਿਲਣੀਆਂ ਹੈਗੀਆਂ। ਉਸ ਟਾਈਮ ਚਲੋ ਨਹੀਂ ਹੁੰਦੇ ਸੀ ਕੰਪਿਊਟਰ, ਪਰ ਕਿਤਾਬਾਂ ਦੇ ਵਿੱਚੋਂ ਨਹੀਂ ਮਿਲਣਾ, ਜੋ ਪ੍ਰੈਕਟੀਕਲੀ ਤੁਸੀਂ ਸੱਥਾਂ ਦੇ ਵਿੱਚੋਂ ਸਿਆਣਿਆਂ ਕੋਲੋਂ ਸਿੱਖਣ ਨੂੰ ਮਿਲਦਾ ਸੀਗਾ, ਭੇਜਦੇ ਸੀਗੇ ਵੀ ਤੁਸੀਂ ਬਜ਼ੁਰਗਾਂ ਦੇ ਕੋਲ ਸਿਆਣਿਆਂ ਕੋਲ ਜਾ ਕੇ ਗੱਲਾਂ ਸੁਣੋ, ਤੁਹਾਨੂੰ ਬਹੁਤ ਸਿੱਖਣ ਉਹਨਾਂ ਦਾ, ਕਿਉਂਕਿ ਜ਼ਿੰਦਗੀ ਦਾ ਐਕਸਪੀਰੀਅੰਸ ਬੋਲਦਾ ਹੈਗਾ, ਉਹ ਦੱਸਦੇ ਸੀਗੇ। ਇਸ ਕਰਕੇ ਜੇ ਤੁਸੀਂ ਇੱਥੇ ਵੀ ਜਿਸ ਮੁਲਕਾਂ ਦੇ ਵਿੱਚ ਆ ਗਏ ਹੋ, ਤੁਹਾਡੇ ਰਿਸ਼ਤੇਦਾਰ ਜੋ ਵੱਡੇ ਨੇ ਉਹਨਾਂ ਦੇ ਕੋਲ ਬੈਠੋ, ਤੁਸੀਂ ਗੱਲਾਂ ਬਾਤਾਂ ਆਪਣੇ ਇੱਥੇ ਵੀ ਤੁਸੀਂ ਕਰ ਸਕਦੇ ਹੋ ਵੀਕਐਂਡ ਦੇ ਉੱਤੇ ਹੈਗਾ। ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਕੰਪਿਊਟਰ ਜਾਂ ਫੋਨਾਂ ਦੇ ਵਿੱਚੋਂ ਨਹੀਂ ਨਿਕਲਦੇ ਹੈਗੇ ਜੀ, ਕਿਉਂਕਿ ਉੱਥੇ ਜਿਹੜੇ ਬੱਚੇ ਹੁਣ ਵੀ ਇੰਡੀਆ ਤੋਂ ਥਾਪਰ ਸਾਹਿਬ ਆਉਂਦੇ ਨੇ, ਉਹਨਾਂ ਦੀ ਇੱਕ ਚਿਹਰੇ ਦੀ ਵੱਖਰੀ ਮੁਸਕਰਾਹਟ ਆ, ਉਹਨਾਂ ਦੇ ਕੋਲ ਇੱਕ ਹੱਸਦੇ ਖੇਡਦੇ ਖਿੜੇ ਹੁੰਦੇ ਨੇ। ਪਰ ਇੱਥੇ ਵਾਲੇ ਬੱਚੇ ਠੀਕ ਆ ਕੰਮਾਂ ਕਾਰਾਂ ਕਰਕੇ, ਸਟੱਡੀ ਕਰਕੇ ਵੀ, ਪਰ ਉਹ ਜਿਹੜੀ ਖੁਸ਼ਹਾਲੀ ਹੈਗੀ ਕਿ ਨਾ, ਉਹ ਵਾਲੀ ਨਹੀਂ ਹੈਗੀ ਝਲਕਦੀ। ਸੋਸ਼ਲ ਲਾਈਫ ਜਿਹੜੀ ਹੈ ਨਾ ਸਾਡੇ ਪੰਜਾਬ ਦੇ ਵਿੱਚ ਪਹਿਲੇ ਜ਼ਮਾਨੇ ਦੀ ਗੱਲ ਕਰ ਲਈਏ ਬਹੁਤ ਜ਼ਿਆਦਾ ਸੀਗੀ ਜੀ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਡਿਵਾਈਸਿਸ ਨਹੀਂ ਹੈਗੇ ਸਨ ਜੀ, ਹੈ ਨਾ, ਅਤੇ ਟੈਲੀਵਿਜ਼ਨ ਵੀ ਯਾਦ ਆ ਕਿ ਟਾਈਮ ਨਾਲ ਦੇਖਣ ਜਾਣਾ ਜਾਂਦੇ ਹੁੰਦੇ ਸੀਗੇ ਜੀ, ਹੈ ਨਾ, ਟੈਲੀਵਿਜ਼ਨ ਹੀ ਹੁੰਦੇ ਸੀ ਮਨੋਰੰਜਨ ਦਾ ਤਰੀਕਾ ਜ਼ਿਆਦਾ ਜੀ ਜੀ, ਉਦੋਂ ਕੋਈ ਚਿੱਤਰਹਾਰ ਆਉਣਾ, ਕੋਈ ਫਿਲਮ ਆਉਣੀ, ਕੋਈ ਰਮਾਇਣ ਚੱਲਣੀ, ਮਹਾਭਾਰਤ ਚੱਲਣੀ, ਉਦੋਂ ਸਾਰੇ ਜਾਣ ਕੇ ਬਹਿ ਕੇ ਉਦੋਂ ਦੇਖਣਾ, ਇੰਟਰਟੇਨਮੈਂਟ ਕਰਨਾ, ਉਹ ਵੀ ਗਰੁੱਪਾਂ ਦੇ ਵਿੱਚ ਬੈਠ ਕੇ ਜੀ, ਹੈ ਨਾ, ਕਿਉਂਕਿ ਹਰੇਕ ਘਰ ਦੇ ਵਿੱਚ ਟੀਵੀ ਨਹੀਂ ਹੁੰਦੇ ਸੀਗੇ, ਨਹੀਂ ਹੁੰਦੇ ਸੀਗੇ। ਸੋ ਜਿਹੜੇ ਆਪਾਂ ਸੱਥਾਂ ਦੀ ਵੀ ਗੱਲ ਕਰਦੇ ਹਾਂ, ਬਾਬੇ ਬੈਠਦੇ ਸਨ ਆਪਣੀ ਜ਼ਿੰਦਗੀ ਦੇ ਤਜ਼ਰਬੇ, ਉਹ ਤਾਂ ਇਹ ਕਹਿੰਦੇ ਆ ਕਿ ਸਿਆਣਿਆਂ ਦੇ ਕੋਲ ਬੈਠ ਕੇ ਨਾ ਬਹੁਤ ਗਿਆਨ ਪ੍ਰਾਪਤ ਹੁੰਦਾ ਜਿਹੜਾ ਸਾਨੂੰ ਸੱਚੀ ਮਿੱਚੀ ਯੂਨੀਵਰਸਿਟੀ ਕਿਤਾਬਾਂ 'ਚ ਨਹੀਂ ਹੁੰਦਾ। ਸੋ ਉਹ ਗੱਲਾਂ ਬਾਤਾਂ ਸਾਨੂੰ ਸਿਆਣਿਆਂ ਕੋਲੋਂ ਮਿਲਦੀਆਂ, ਹੈ ਨਾ, ਜਿਹਦੇ ਨਾਲ ਸਾਡਾ ਕਲਚਰ ਆ ਉਹ ਅੱਗੇ ਫਲੋ ਕਰਦਾ ਆ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜੀ ਨਾ ਜੀ। ਵਾਕਈ ਸਹੀ ਗੱਲ ਆ, ਅਤੇ ਹੁਣ ਗੱਲ ਕਰਦੇ ਆਪਾਂ, ਕਿਉਂਕਿ ਇੱਥੇ ਜਦੋਂ ਧੁੱਪ ਨਹੀਂ ਨਿਕਲਦੀ ਹੈਗੀ ਅਤੇ ਇਨਸਾਨ ਨੂੰ ਫਿਰ ਕੀ ਕਰਨਾ ਚਾਹੀਦਾ, ਮਤਲਬ ਕਿ ਆਪਣੇ ਜਾਂ ਉਹਨੂੰ ਜਿੱਦਾਂ ਯੋਗਾ ਵਗੈਰਾ ਹੈਗੇ ਨੇ, ਇੱਥੇ ਕਲਾਸਿਸ ਲੱਗਦੀਆਂ ਨੇ ਕਿਉਂਕਿ ਅੰਦਰ ਹੌਟ ਯੋਗਾ ਹੁੰਦਾ ਹੈਗਾ, ਜਾਂ ਤੁਸੀਂ ਕੀ ਰਿਕਮੈਂਡ ਕਰਦੇ ਹੈਗੇ ਹੋ, ਤੁਹਾਡੇ ਓਪੀਨੀਅਨ ਪਰਸਨਲ ਕੀ ਨੇ, ਕਿਉਂਕਿ ਕਈ ਲੋਕ ਬੜੇ ਸੈਡ ਜਿਹੇ ਹੋ ਜਾਂਦੇ ਨੇ, ਅਤੇ ਉਸ ਨੂੰ ਕੀ ਖਾਣਾ ਪੀਣ ਦੇ ਵਿੱਚ ਕੋਈ ਤਬਦੀਲੀ ਲਿਆਉਣੀ ਚਾਹੀਦੀ ਹੈਗੀ ਆ,
ਜਾਂ ਕੋਈ ਕੰਮਾਂ ਦੇ ਉਹਨਾਂ ਦੇ ਜਿਹੜੇ ਨਾਈਟ ਸ਼ਿਫਟ ਵਾਲੇ ਨੇ ਜਿਹੜੇ ਡੇ ਸ਼ਿਫਟ ਦੇ ਨਾਲ ਉਹਨਾਂ ਦਾ ਵੀ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ ਜਿਹੜੇ ਨਾਈਟ ਸ਼ਿਫਟ ਕਰਦੇ ਨੇ 10-10 12-12 ਘੰਟੇ ਜਾਂ ਡੇ ਕੰਮ ਕਰਦੇ ਨੇ ਉਹਨਾਂ ਦਾ ਵੀ ਆਪਸ ਵਿੱਚ ਹੀ ਉਹਨਾਂ ਦਾ ਬਹੁਤ ਜ਼ਿਆਦਾ ਕੰਪੇਰੇਬਲ ਫਰਕ ਜਿਹੜਾ ਹੁੰਦਾ ਹੈਗਾ ਤੁਸੀਂ ਕੀ ਰეკਮੈਂਡ ਕਰਨਾ ਚਾਹੁੰਦੇ ਹੋ ਜਿਹੜੇ ਮਤਲਬ ਸੈਡ ਰਹਿੰਦੇ ਨੇ ਅੱਜ ਕੱਲ ਦੇ ਮੌਸਮ ਦੇ ਵਿੱਚ ਉਹਨਾਂ ਨੂੰ ਸੂਰਜ ਤਾਂ ਨਹੀਂ ਮਿਲਦਾ ਹੈਗਾ ਬਿਲਕੁਲ ਉਹੀ ਗੱਲ ਹੈ ਜਦੋਂ ਹੁਣ ਆਪਾਂ ਨੂੰ ਖਾਸ ਤੌਰ ਦੇ ਉੱਤੇ ਕੈਨੇਡਾ ਵਰਗੇ ਮੁਲਕ ਦੇ ਵਿੱਚ ਵਿੰਟਰ ਸੀਜ਼ਨ ਦੇ ਵਿੱਚ ਸਾਨੂੰ ਸੂਰਜ ਦੀ ਕਮੀ ਨੂੰ ਕਿਵੇਂ ਪੂਰਾ ਕੀਤਾ ਜਾ ਸਕਦਾ ਆ ਬਹੁਤ ਸਾਰੇ ਮਾਹਿਰ ਜਿਹੜੇ ਮੈਡੀਕਲ ਦੇ ਲੋਕ ਨੇ ਜੀ ਉਹ ਕਹਿੰਦੇ ਆ ਅਗਰ ਤੁਹਾਨੂੰ ਇਸ ਤਰ੍ਹਾਂ ਸੀਜ਼ਨਲ ਸੈਡਨੈਸ ਡਿਪਰੈਸ਼ਨ ਵਾਂਗੂ ਫੀਲ ਕਰਦੇ ਹੋ ਤੁਸੀਂ ਤਾਂ ਵਿਟਾਮਿਨ ਡੀ ਦੀਆਂ ਸਪਲੀਮੈਂਟ ਲੈ ਲੈਣੀਆਂ ਚਾਹੀਦੀਆਂ ਨੇ ਕਿਉਂਕਿ ਉਹ ਧੁੱਪ ਦੇ ਵਿੱਚੋਂ ਕੀ ਮਿਲਦਾ ਵਿਟਾਮਿਨ ਡੀ ਮਿਲਦਾ ਜੀ ਅਤੇ ਵਿਟਾਮਿਨ ਡੀ ਤੁਹਾਡੇ 'ਚ ਨਹੀਂ ਹੈਗਾ ਅਤੇ ਉਹ ਵੀ ਤੁਹਾਨੂੰ ਟਰਾਈ ਕਰ ਲੈਣੀ ਚਾਹੀਦੀ ਹੈ ਬਸ਼ਰਤੇ ਕਿ ਤੁਸੀਂ ਇੱਕ ਵਾਰੀ ਆਪਣੇ ਫੈਮਿਲੀ ਡਾਕਟਰ ਦੇ ਨਾਲ ਜ਼ਰੂਰ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ ਦੂਸਰੀ ਗੱਲ ਹਾਂ ਐਕਸਰਸਾਈਜ਼ ਬਹੁਤ ਜ਼ਿਆਦਾ ਜ਼ਰੂਰੀ ਹੈ ਐਕਸਰਸਾਈਜ਼ ਜਦੋਂ ਹੁੰਦੀ ਆ ਤੁਹਾਡੀ ਬੋਡੀ ਗਰਮ ਹੁੰਦੀ ਆ ਜਿੱਦਾਂ ਸੂਰਜ ਦੇ ਵਿੱਚ ਬੋਡੀ ਗਰਮ ਹੁੰਦੀ ਆ ਇੱਦਾਂ ਹੀ ਐਕਸਰਸਾਈਜ਼ ਕਰਨਾ ਤੁਹਾਡੀ ਬੋਡੀ ਗਰਮ ਹੁੰਦੀ ਆ ਸੋ ਐਕਸਰਸਾਈਜ਼ ਕੀਤੀ ਜਾ ਸਕਦੀ ਆ ਵਾਕ ਕੀਤਾ ਜਾ ਸਕਦਾ ਆ ਬਾਹਰ ਵੈਦਰ ਖਰਾਬ ਆ ਤੁਸੀਂ ਘਰ ਦੇ ਵਿੱਚ ਟ੍ਰੈਡਮਿਲ ਹੈਗੀ ਆ ਟ੍ਰੈਡਮਿਲ ਦੇ ਉੱਤੇ ਤੁਸੀਂ 10-15 ਮਿੰਟ ਆਪਣੇ ਬੋਡੀ ਮੁਤਾਬਕ ਤੁਸੀਂ ਵੀ ਵਾਕ ਕਰ ਸਕਦੇ ਹੋ ਅਗਰ ਥੋੜ੍ਹਾ ਹੋ ਰਿਹਾ ਤਾਂ ਕਿਸੇ ਕਲੱਬ ਦੀ ਜਿਹੜੀ ਉਹਦੀ ਮੈਂਬਰਸ਼ਿਪ ਲੈ ਕੇ ਉੱਥੇ ਤੁਸੀਂ ਜਿੰਮ ਵਗੈਰਾ ਜਾ ਸਕਦੇ ਹੋ ਜੀ ਇੱਕ ਪੁਆਇੰਟ ਕੁਲਦੀਪ ਹੋ ਰਿਹਾ ਜੀ ਉਹ ਕੁਲਦੀਪ ਇਹ ਪੁਆਇੰਟ ਆ ਕਿ ਤੁਸੀਂ ਮੈਡੀਟੇਸ਼ਨ ਕਰੋ ਜੀ 10-15-20 ਮਿੰਟ ਜਿੰਨਾ ਵੀ ਟਾਈਮ ਕੱਢ ਕੇ ਆਪਣੇ ਆਪ ਨੂੰ ਇਕਾਂਤ ਵਿੱਚ ਲਿਆ ਕੇ ਅੱਖਾਂ ਬੰਦ ਕਰਕੇ ਚੌਂਕੜੀ ਮਾਰ ਕੇ ਜਿੱਦਾਂ ਆਪਾਂ ਯੋਗ ਆਸਣ ਕਰਦੇ ਹਾਂ ਨਾ ਤੇ ਤੁਸੀਂ ਆਪਣੀ ਮੈਡੀਟੇਸ਼ਨ ਦੀ ਅਭਿਆਸ ਜਿਹੜੀ ਪ੍ਰੈਕਟਿਸ ਆ ਉਹ ਕਰੋ ਮੈਡੀਟੇਸ਼ਨ ਦੇ ਨਾਲ ਤੁਹਾਡੀ ਜਿਹੜੀ ਇਸ ਤਰ੍ਹਾਂ ਸੀਜ਼ਨਲ ਡਿਪਰੈਸ਼ਨ ਆ ਉਹ ਦੂਰ ਹੁੰਦੀ ਆ ਇਕੱਲੀ ਸੀਜ਼ਨਲ ਨਹੀਂ ਹੁੰਦੀ ਅਗਰ ਸੱਚੀ ਵਿੱਚ ਡਿਪਰੈਸ਼ਨ ਤੁਹਾਨੂੰ ਲੱਗਦਾ ਵੀ ਤੁਹਾਨੂੰ ਘੇਰਾ ਪਾ ਸਕਦੀ ਆ ਤੇ ਮੈਡੀਟੇਸ਼ਨ ਵੀ ਇੱਕ ਬਹੁਤ ਵੱਡਾ ਵਧੀਆ ਹੱਲ ਆ ਜੀ ਵਾਕਈ ਸਹੀ ਗੱਲ ਆ ਜੀ ਮੈਡੀਟੇਸ਼ਨ ਭਾਵੇਂ ਤੁਸੀਂ 15-20 ਮਿੰਟ ਕਰੋ 10 ਮਿੰਟ ਕਰੋ ਜਿੰਨਾ ਵੀ ਤੁਹਾਡੇ ਕੋਲ ਟਾਈਮ ਨਿਕਲਦਾ ਸਿਹਤ ਤੋਂ ਵੱਧ ਕੁਛ ਨਹੀਂ ਹੈਗਾ ਤੇ ਆਪਾਂ ਵੈਸੇ ਪਹਿਲਾਂ ਉੱਠਦੀ ਸਾਰ ਕੀ ਹੈਗਾ ਨਾ ਅਸੀਂ ਡਿਵਾਈਸਿਸ ਨੂੰ ਚੱਕਦੇ ਹਾਂ ਫੋਨ ਨੂੰ ਚੱਕਦੇ ਹਾਂ ਵੀ ਵਟਸਐਪ ਦੇ ਉੱਤੇ ਕਿਹਦੇ ਮੈਸੇਜ ਆਏ ਹੋਏ ਨੇ ਫੇਸਬੁੱਕ 'ਤੇ ਆ ਜੋ ਸੋਸ਼ਲ ਮੀਡੀਆ ਹੈਗਾ ਆਪਾਂ ਉਹ ਚੈੱਕ ਕਰਦੇ ਹੈਗੇ ਹਾਂ ਪਰ ਹਮੇਸ਼ਾ ਜੇ ਉਹੀ ਤੁਸੀਂ ਜਿੰਨਾ ਫੋਨ ਦੇ ਉੱਤੇ ਟਾਈਮ ਸਪੈਂਡ ਕਰਦੇ ਹੈਗੇ ਹੋ ਜੇ ਆਪਣੀ ਬੋਡੀ ਵਾਸਤੇ ਸਪੈਂਡ ਕਰੋਗੇ ਨਾ ਤਾਂ ਤੁਹਾਡੀ ਜਿੱਦਾਂ ਥਾਪਰ ਸਾਹਿਬ ਨੇ ਦੱਸਿਆ ਹੈਗਾ ਵੀ ਤੁਹਾਨੂੰ ਮੈਡੀਟੇਸ਼ਨ 10-15 ਮਿੰਟਾਂ ਦੇ ਵਿੱਚ ਤੁਹਾਡੀ ਲਾਈਫ ਜਿਹੜੀ ਬਦਲ ਸਕਦੀ ਹੈਗੀ ਆ ਤੁਹਾਡੇ ਜਿਹੜੇ ਥੋਟ ਨੇ ਕਈ ਵਾਰ ਨੈਗੇਟਿਵ ਥੋਟ ਆਉਂਦੇ ਨੇ ਜਾਂ ਫਿਰ ਤੁਸੀਂ ਜਿਹੜੇ ਜੇ ਮੈਡੀਟੇਸ਼ਨ ਲੈਣੇ ਹੈਗੇ ਹੋ ਤਾਂ ਪੋਜ਼ਿਟਿਵ ਥੋਟ ਆਉਂਦੇ ਨੇ ਤੁਸੀਂ ਆਪਦਾ ਸਾਰਾ ਦਿਨ ਬੜਾ ਹੌਲਾ ਹੌਲਾ ਜਿਹੜਾ ਫੀਲ ਕਰਦੇ ਹੈਗੇ ਹੋ ਫਰੈਸ਼ ਫਰੈਸ਼ ਜਿਹੜਾ ਫੀਲ ਕਰਦੇ ਹੈਗੇ ਇਸ ਕਰਕੇ ਹੋਰ ਵੀ ਕਲਾਸਿਸ ਆ ਘਰੇ ਵੀ ਕਰ ਸਕਦੇ ਹੋ ਤੁਸੀਂ ਯੋਗਾ ਦੀ ਕਲਾਸਿਸ ਆ ਜਿਹੜੀਆਂ ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੈਗੇ ਹੋ ਜਿੰਮ ਜਾ ਸਕਦੇ ਹੈਗੇ ਹੋ ਬਹੁਤ ਇੱਦਾਂ ਦੀ ਚੀਜ਼ਾਂ ਹੈਗੀਆਂ ਨੇ ਤੁਸੀਂ ਆਪਦੀ ਬੋਡੀ ਨੂੰ ਜਿਹੜਾ ਐਕਟਿਵ ਰੱਖ ਸਕਦੇ ਹੈਗੇ ਹੋ ਫਿੱਟ ਕਰ ਸਕਦੇ ਹੈਗੇ ਹੋ ਜੇ ਤੁਹਾਡੀ ਬੋਡੀ ਫਿੱਟ ਹੈਗੀ ਆ ਫਿਰ ਤੁਹਾਨੂੰ ਸਾਰਾ ਕੁਛ ਜਿਹੜਾ ਵਧੀਆ ਲੱਗਦਾ ਹੈਗਾ ਕਈ ਵਾਰ ਸਾਪਰ ਸਾਹਿਬ ਆਪਾਂ ਹੈ ਨਾ ਆਪਦੇ ਵਾਸਤੇ ਟਾਈਮ ਨਹੀਂ ਕੱਢਦੇ ਆਪਾਂ ਕੰਮਾਂ ਚਲੋ ਕੰਮ ਵੀ ਸਾਡੀ ਮਜਬੂਰੀ ਆ ਪੈਸਾ ਸਾਡੀ ਜ਼ਿੰਦਗੀ ਵਿੱਚ ਜ਼ਰੂਰੀ ਹੈਗਾ ਪਰ ਉਹੀ ਜੇ ਆਪਾਂ ਮੈਨੇਜ ਕਰ ਲਈਏ ਕਿ ਨਾ ਆਪਣੇ ਟਾਈਮ ਨੂੰ ਆਪਣੀ ਬੋਡੀ ਵਾਸਤੇ ਅੱਧਾ ਘੰਟਾ ਜਾਂ ਘੰਟਾ ਹੈਗਾ ਪੂਰੇ ਦਿਨ ਦੇ ਵਿੱਚ ਤਾਂ ਤੁਹਾਨੂੰ ਜਿਹੜਾ ਹੈਗਾ ਵੈਸੇ ਕਹਿੰਦੇ ਨੇ ਕਹਾਵਤ ਵੀ ਆ ਇਹ ਕਹਿੰਦੇ ਜਿੰਨਾ ਟਾਈਮ ਹੁਣ ਤੁਸੀਂ ਜਿੰਮ ਜਾਂ ਆਪਦੀ ਬੋਡੀ ਵਾਸਤੇ ਐਕਸਰਸਾਈਜ਼ ਵਾਸਤੇ ਲਗਾਉਂਦੇ ਹੋ ਕਿ ਨਾ ਉਨੇ ਘੰਟੇ ਤੁਸੀਂ ਆਪਦੀ ਜ਼ਿੰਦਗੀ ਹੋਸਪਿਟਲ ਦੇ ਜਾਂ ਬਿਮਾਰੀ ਦੇ ਜਿਹੜੇ ਮੈਨੇਜ ਕਰੀ ਚਲੋ ਕਿਉਂਕਿ ਮਤਲਬ ਗੱਲ ਕੀ ਹੈਗੀ ਆ ਅਗਰ ਤੁਹਾਡੀ ਬੋਡੀ ਤੋਂ ਬਿਨਾਂ ਤੁਹਾਡੀ ਡਾਇਟ ਜਿਹੜੀ ਹੈਗੀ ਹੈਲਥੀ ਰੱਖੋ ਤੁਸੀਂ ਅਤੇ ਡਾਇਟ ਦੀ ਗੱਲ ਆ ਗਈ ਥਾਪਰ ਸਾਹਿਬ ਅਤੇ ਜਦੋਂ ਵਿੰਟਰ ਸ਼ੁਰੂ ਹੁੰਦੀ ਆ ਸਰਦੀਆਂ ਦੀ ਰੁੱਤ ਜਾਂ ਸਿਆਲਾਂ ਦੀ ਰੁੱਤ ਸ਼ੁਰੂ ਹੁੰਦੀ ਆ ਅਤੇ ਡਾਇਟ ਵੀ ਜਿਹੜੀ ਚੇਂਜ ਹੋ ਜਾਂਦੀ ਆ ਸਿਆਣੇ ਨੇ ਕਿਹਾ ਜੀ ਜਿੱਦਾਂ ਦਾ ਸੀਜ਼ਨ ਹੋਵੇ ਉੱਦਾਂ ਦੇ ਫਲ ਫਰੂਟ ਅਤੇ ਉਹੋ ਜਿਹੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ ਜੀ ਅਤੇ ਗਰਮੀਆਂ ਦੇ ਭੋਜਨ ਵੱਖਰੇ ਤਰ੍ਹਾਂ ਦੇ ਨੇ ਔਰ ਸਰਦੀਆਂ ਦੇ ਵਿੱਚ ਦਿਨ ਬੜੇ ਸ਼ਾਰਟ ਹੁੰਦੇ ਨੇ ਤੁਹਾਡੀ ਐਕਟੀਵਿਟੀਆਂ ਘੱਟ ਜਾਂਦੀਆਂ ਨੇ ਸੋ ਤੁਹਾਡੀ ਡਾਇਟ ਵੀ ਜਿਹੜੀ ਆ ਉਸੇ ਹਿਸਾਬ ਦੀ ਹੋਣੀ ਚਾਹੀਦੀ ਆ ਔਰ ਕਿਉਂਕਿ ਬੋਡੀ 'ਚ ਜ਼ਿਆਦਾ ਨੱਠ ਭੱਜ ਨਹੀਂ ਹੁੰਦੀ ਅਤੇ ਫੂਡ ਵੀ ਜਿਹੜਾ ਉਸੇ ਤਰ੍ਹਾਂ ਦਾ ਨਹੀਂ ਤਾਂ ਵਰਨਾ ਸਿਆਲਾਂ ਦੇ ਵਿੱਚ ਕੁਲਦੀਪ ਬਹੁਤ ਸਾਰੀ ਬਿਮਾਰੀਆਂ ਤੁਹਾਨੂੰ ਐਕਸਟਰਾ ਆ ਜਾਂਦੀਆਂ ਨੇ ਅਤੇ ਫੂਡ ਵੀ ਤੁਹਾਡਾ ਪ੍ਰੋਪਰ ਡਾਈਜੈਸਟ ਨਹੀਂ ਹੁੰਦਾ ਜੀ ਜੀ ਹੈ ਨਾ ਜੀ ਵਾਕਈ ਸਹੀ ਗੱਲ ਆ ਅਤੇ ਇਸ ਕਰਕੇ ਜਿੱਦਾਂ ਹੁਣ ਸਿਆਲਾਂ ਦੇ ਦਿਨ ਆ ਗਏ ਨੇ ਤੁਸੀਂ ਆਪਦਾ ਵਧੀਆ ਟਾਈਮ ਸਿਰ ਉੱਠਦੇ ਹੈਗੇ ਹੋ ਕੰਮਾਂ ਕਾਰਾਂ ਦੇ ਉੱਤੇ ਜਾਂਦੇ ਹੈਗੇ ਹੋ ਜਿਹੜੀ ਡਾਇਟ ਹੈਗੀ ਆ ਉਹ ਬਹੁਤ ਜ਼ਿਆਦਾ ਜਿੱਦਾਂ ਦੇਖੋ ਸਿਆਲਾਂ ਦੇ ਵਿੱਚ ਲੋਕ ਜਿਹੜਾ ਗਰਮ ਫੂਡ ਹਮੇਸ਼ਾ ਆਪਾਂ ਚਲੋ ਆਏ ਹਾਂ ਪੰਜਾਬ ਤੋਂ ਪੰਜਾਬ ਦੀ ਗੱਲ ਵਾਰ ਵਾਰ ਕਿਉਂ ਆਉਂਦੀ ਆ ਅਸੀਂ ਭੁੱਲ ਨਹੀਂ ਸਕਦੇ ਹੈਗੇ ਪੰਜਾਬ ਨੂੰ ਉੱਥੇ ਦੀਆਂ ਜਿਹੜੀਆਂ ਸਾਡੀਆਂ ਜੜ੍ਹਾਂ ਜੁੜੀਆਂ ਹੋਈਆਂ ਨੇ ਉੱਥੇ ਸਿਆਲਾਂ ਦੇ ਵਿੱਚ ਖੋਆ ਪਿੰਨੀਆਂ ਪੰਜੀਰੀ
ਜਾਂ ਆਪਣੇ ਹੋਰ ਆਲਸੀ ਦੀਆਂ ਪਿੰਨੀਆਂ ਹੈਗੀਆਂ, ਜੇ ਮਤਲਬ ਜੇ ਆਪਾਂ ਦੇਸੀ ਚੀਜ਼ਾਂ ਜਿਹੜੇ ਸਾਡੇ ਇੱਥੇ ਵਾਲੇ ਬੱਚੇ ਨਹੀਂ ਖਾਂਦੇ ਹੈਗੇ, ਜੇ ਉਹਨਾਂ ਨੂੰ ਦੇਸੀ ਚੀਜ਼ਾਂ ਪਾ ਕੇ ਕਹਿਣਾ ਵੀ ਕਹਿ ਦਿਓ ਖਾ ਲਓ, ਉਹ ਇਹ ਚੀਜ਼ਾਂ ਨਹੀਂ ਖਾਣਗੇ, ਉਹ ਬਾਹਰੋਂ ਮੈਡੀਸਨ ਲਿਆ ਕੇ ਤਾਂ ਖਾ ਲੈਣਗੇ, ਪਰ ਇਹ ਜਿਹੜੀ ਦੇਸੀ ਚੀਜ਼ਾਂ ਨੇ ਤੁਹਾਡੀ ਹੈਲਥ ਵਾਸਤੇ, ਜੇ ਤੁਹਾਡੀ ਬੈਕ ਦੀ ਪ੍ਰੋਬਲਮ ਆ, ਤੁਹਾਡੀ ਜੁਆਇੰਟ ਦੀ ਪ੍ਰੋਬਲਮ ਹੈਗੀ ਆ, ਜਾਂ ਤੁਹਾਨੂੰ ਅਲਰਜੀ ਵੀ ਹੈਗੀ ਆ, ਉਹ ਦੇਸੀ ਚੀਜ਼ਾਂ ਦੇ ਨਾਲ ਜਿਹੜਾ ਠੀਕ ਹੋ ਜਾਂਦਾ। ਕਈਆਂ ਨੂੰ ਸੀਜ਼ਨਲ ਅਲਰਜੀ ਹੁੰਦੀ ਹੈਗੀ ਆ, ਜਾਂ ਸਿਆਲਾਂ ਦੇ ਵਿੱਚ ਕੋਈ ਹੋਰ ਪ੍ਰੋਬਲਮ ਆਉਂਦੀ ਹੈਗੀ ਆ, ਤੁਸੀਂ ਦੇਸੀ ਚੀਜ਼ਾਂ ਖਾ ਕੇ ਉਸ ਦਾ ਤੁਹਾਨੂੰ ਕੋਈ ਉਹਦਾ ਸਾਈਡ ਇਫੈਕਟ ਨਹੀਂ ਹੈਗਾ, ਉਹਦੇ ਜੇ ਫਾਇਦਾ ਨਹੀਂ ਹੋ ਤਾਂ ਨੁਕਸਾਨ ਵੀ ਕੋਈ ਨਹੀਂ ਹੋਊਗਾ। ਅਗਰ ਜੇ ਆਪਾਂ ਇੰਗਲਿਸ਼ ਦਵਾਈਆਂ ਖਾਂਦੇ ਹੈਗੇ ਹਾਂ ਤਾਂ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਫਾਇਦਾ ਜ਼ਰੂਰ ਹੋਊ ਕਿਸੇ ਪਾਸਿਓਂ, ਪਰ ਉਹਨਾਂ ਦਾ ਕਿਸੇ ਪਾਸਿਓਂ ਜੇ ਆਪਣਾ ਕਈ ਵਾਰ ਬਿਮਾਰੀ ਕੋਈ ਠੀਕ, ਹੁਣ ਮੈਨੂੰ ਥਾਪਰ ਸਾਹਿਬ ਮੈਨੂੰ ਜਦੋਂ ਫਾਲ ਆਉਂਦਾ ਹੈਗਾ ਕਿ ਨਾ ਅਲਰਜੀ ਹੋ ਜਾਂਦੀ ਹੈ, ਅਤੇ ਅਲਰਜੀ ਦੇ ਨਾਲ ਨਾਲ ਫਿਰ ਮੈਂ ਮੈਡੀਸਨ ਭਾਵੇਂ ਲੈਣਾ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਅਤੇ ਬੜੇ ਲੰਬੇ ਸਮੇਂ ਤੋਂ ਸਾਲਾਂ ਤੋਂ ਹੋ ਰਹੀ ਹੈਗੀ ਆ। ਫਿਰ ਮੈਂ ਹੁਣ ਪਿਛਲੇ ਇਸ ਸਾਲ ਤੋਂ ਜਿੱਦਾਂ ਸ਼ੁਰੂ ਕੀਤਾ ਹੈਗਾ ਦੇਸੀ ਦਵਾਈ ਲਈ, ਦੇਸੀ ਦਵਾਈ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਜਿਹੜਾ ਫਰਕ ਪਿਆ ਹੈਗਾ। ਜਦੋਂ ਤੁਸੀਂ ਕਹਿੰਦਾ ਇੰਗਲਿਸ਼ ਦਵਾਈ ਲੈਂਦੇ ਹੈਗੇ ਆ ਤਾਂ ਉਹਨਾਂ ਨੂੰ ਤੁਹਾਡੇ ਨਾਲ ਸਾਈਡ ਇਫੈਕਟ ਜਾਂ ਡਰਾਈਨੈਸ ਜਿਹੜੀ ਜ਼ਿਆਦਾ ਤੁਹਾਡੀ ਬਾਡੀ ਦੇ ਵਿੱਚ ਹੋ ਜਾਂਦੀ ਹੈਗੀ ਆ, ਇਸ ਕਰਕੇ ਮੈਂ ਇਹ ਨਹੀਂ ਸਾਰਿਆਂ ਨੂੰ ਰਿਕਮੈਂਡ ਨਹੀਂ ਕਰਦਾ ਹੈਗਾ, ਤੁਹਾਡੇ ਆਪਣੇ ਮੇਨ ਡਾਕਟਰ ਤੋਂ ਜਿਹੜਾ ਤੁਹਾਡਾ ਫੈਮਿਲੀ ਡਾਕਟਰ ਹੈਗਾ ਜਾਂ ਸਪੈਸ਼ਲਿਸਟ ਡਾਕਟਰ ਹੈਗਾ ਉਸ ਤੋਂ ਸਪੈਸ਼ਲ ਜਿਹੜੇ ਤੁਸੀਂ ਆਪਣੇ ਪੁੱਛੋ ਉਹ ਤੋਂ ਜਾਣਕਾਰੀ ਲਵੋ ਤੁਹਾਨੂੰ ਕੀ ਚਾਹੀਦਾ ਹੈਗਾ। ਇਸ ਕਰਕੇ ਜਿਹੜਾ ਤੁਹਾਨੂੰ ਡਾਇਟ ਦਾ ਹੈਗਾ ਮੇਨ ਜਿਹੜਾ ਹੈਗਾ ਤੁਹਾਨੂੰ ਖਿਆਲ ਰੱਖਣਾ ਪਊਗਾ, ਫਿਰ ਹੀ ਆਪਾਂ ਜਿਹੜਾ ਸਰਦੀਆਂ ਤੋਂ ਜਿਹੜਾ ਬਚਾਅ ਹੋ ਸਕਦਾ। ਥਾਪਰ ਸਾਹਿਬ ਹੋਰ ਫੂਡ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ? ਫੂਡ ਖਾਂਦੇ ਸਮੇਂ ਫੂਡ ਹੀ ਖਾਓ, ਹੁਣ ਇਹ ਸਟੇਟਮੈਂਟ ਮੈਂ ਇਸ ਕਰਕੇ ਦੇ ਰਿਹਾ ਕਿ ਤੁਹਾਡਾ ਧਿਆਨ ਤੁਹਾਡੇ ਖਾਣੇ ਦੇ ਵਿੱਚ ਹੋਵੇ, ਤੁਸੀਂ ਕੀ ਖਾ ਰਹੇ ਹੋ ਉਹਦਾ ਸਵਾਦ ਤੁਹਾਡੀ ਜੀਭ ਅਤੇ ਤੁਹਾਡੇ ਮਨ ਨੂੰ ਪਤਾ ਹੋਣਾ ਚਾਹੀਦਾ ਆ, ਨਾ ਕਿ ਫੂਡ ਖਾਂਦੇ ਸਮੇਂ ਅਸੀਂ ਕੋਈ ਹੋਰ ਐਕਟੀਵਿਟੀ ਕਰੀਏ, ਅਸੀਂ ਡਿਵਾਈਸ ਦੇਖੀ ਜਾਈਏ ਜਾਂ ਅਸੀਂ ਟੈਲੀਵਿਜ਼ਨ ਦੇਖੀ ਜਾਈਏ ਜਾਂ ਅਸੀਂ ਗੱਲਾਂ ਕਰੀ ਜਾਈਏ। ਅਸੀਂ ਫੂਡ ਖਾਣਾ 10 ਮਿੰਟ ਦਾ ਫੂਡ ਖਾਣਾ ਆ, 10 ਮਿੰਟ ਵਾਸਤੇ ਤੁਸੀਂ ਸਿਰਫ ਇਹੀ ਧਿਆਨ ਦੇਣਾ ਹੈਗਾ ਕਿ ਤੁਸੀਂ ਕੀ ਖਾ ਰਹੇ ਹੋ ਅਤੇ ਉਹਦਾ ਸਵਾਦ ਕੀ ਹੈਗਾ ਆ, ਪ੍ਰੋਪਰ ਫੂਡ ਚਬਾ ਕੇ ਖਾਣਾ ਆ, ਸਲਾਈਵਾ ਮਿਕਸ ਕਰਕੇ ਖਾਣਾ ਆ। ਅਤੇ ਇੱਕ ਗੁਜ਼ਾਰਿਸ਼ ਮੈਨੂੰ ਇਹ ਆ, ਚਾਹੇ ਉਹ ਗਰਮੀਆਂ ਹੋਣ, ਚਾਹੇ ਉਹ ਸਰਦੀਆਂ ਹੋਣ, ਚਾਹੇ ਕੋਈ ਵੀ ਸੀਜ਼ਨ ਹੋਵੇ, ਖਾਣਾ ਖਾਣ ਤੋਂ ਬਾਅਦ ਜੇ ਕੋਸ਼ਿਸ਼ ਹੋਵੇ ਅਤੇ ਪਾਣੀ ਥੋੜ੍ਹੀ ਦੇਰ ਬਾਅਦ, ਅੱਧਾ ਘੰਟਾ, ਘੰਟਾ, ਡੇਢ ਘੰਟਾ ਜੇ ਤੁਸੀਂ ਕਰ ਸਕਦੇ ਹੋ ਅਤੇ ਉਹ ਪਾਣੀ ਉਸ ਤੋਂ ਬਾਅਦ ਜਿਹੜਾ ਆ ਉਹ ਪੀਣਾ ਚਾਹੀਦਾ ਆ, ਵਰਨਾ ਉਹਦੇ ਨਾਲ ਸਾਨੂੰ ਬਹੁਤ ਸਾਰੀ ਜਿਹੜੀ ਸਾਡੀਆਂ ਸਿਹਤ ਦੇ ਜਿਹੜੇ ਨੈਗੇਟਿਵ ਇੰਪੈਕਟ ਨੇ। ਕਈ ਵਾਰੀ ਆਦਤ ਹੁੰਦੀ ਹੈ ਕਿ ਅਸੀਂ ਖਾਣਾ ਖਾ ਲਿਆ, ਫਿਰ ਪਾਣੀ ਪੀ ਲਿਆ, ਖਾਣਾ ਖਾ ਲਿਆ, ਚਲੋ ਉਹ ਹੌਲੀ ਹੌਲੀ ਆਦਤ ਨੂੰ ਘੱਟ ਕਰਨਾ ਚਾਹੀਦਾ, ਇੱਕ ਵਾਰੀ ਸਾਰੀਆਂ ਆਦਤਾਂ ਨਹੀਂ ਛੁੱਟਦੀਆਂ ਹੈਗੀਆਂ, ਪਰ ਗੱਲ ਇਹ ਆ ਕਿ ਪ੍ਰੋਪਰ ਚਿਊ ਅਤੇ ਪਲੱਸ ਆਪਣੇ ਆਪ ਦੇ ਨਾਲ ਸਵਾਦ ਦੀਆਂ ਗੱਲਾਂ ਕਰੋ ਵੀ ਇਹ ਸੱਚੀ ਮਿੱਚੀ ਬੁਰਕੀ ਜਿਹੜੀ ਮੈਂ ਖਾਧੀ ਹੈ ਜਾਂ ਜਿਹੜਾ ਮੈਂ ਫੂਡ ਲਿਆ ਆ ਇਹ ਸਵਾਦ ਬਹੁਤ ਆ। ਇਹ ਆਪਣੇ ਮਨ ਨੂੰ ਅਤੇ ਆਪਣੇ ਮਨ ਦੇ ਨਾਲ ਗੱਲਾਂ ਕਰਨੀਆਂ ਨੇ ਤੁਸੀਂ ਅੰਦਰੋਂ ਅੰਦਰੀ, ਤਾਂ ਫਿਰ ਤੁਸੀਂ ਦੇਖਿਓ ਤੁਹਾਡਾ ਖਾਣਾ ਕਿਵੇਂ ਪਚਦਾ ਆ ਅਤੇ ਤੁਹਾਡੀ ਸਿਹਤ ਦੇ ਵਿੱਚ ਕਿਵੇਂ ਸੁਧਾਰ ਆਉਂਦਾ ਜੀ। ਤੁਸੀਂ ਕਿਹਾ ਵੀ ਪਾਣੀ ਜਿਹੜਾ ਹੈਗਾ ਬਾਅਦ ਵਿੱਚ ਪੀਣਾ ਚਾਹੀਦਾ ਹੈਗਾ, ਅਤੇ ਨਾਲ ਦੀ ਨਾਲ ਜਿਹੜੇ ਬੱਚੇ ਨੇ ਅੱਜ ਕੱਲ੍ਹ ਉਹ ਤਾਂ ਆਈਸ ਭਾਵੇਂ ਜੂਸ ਆ ਜਾਂ ਕੋਕ ਆ ਉਹਨੂੰ ਆਈਸ ਦੇ ਨਾਲ ਉੱਪਰ ਤੱਕ ਭਰ ਲੈਂਦੇ ਨੇ, ਉੱਧਰੋਂ ਗਰਮ ਫੂਡ ਖਾ ਰਹੇ ਹੁੰਦੇ ਨੇ ਅਤੇ ਉੱਧਰੋਂ ਠੰਡਾ ਠੰਡਾ ਜਿਹੜਾ ਹੈਗਾ ਐਨ ਕਿਹੜਾ ਆਈਸ ਵਿੱਚ ਪਾ ਕੇ ਪਾਣੀ ਪੀ ਰਹੇ ਹੁੰਦੇ ਨੇ, ਉਹਦੇ ਕਿੰਨੇ ਕੁ ਸਾਈਡ ਇਫੈਕਟ ਨੇ? ਦੇਖੋ ਮੈਂ ਡਾਕਟਰ ਤਾਂ ਨਹੀਂ ਹੈਗਾ ਜੀ, ਪਰ ਫਿਰ ਵੀ ਤੁਸੀਂ ਜੀ ਹਾਂ ਮੈਂ ਡਾਕਟਰ ਨਹੀਂ ਹੁੰਦਾ ਕਿਉਂਕਿ ਕਿ ਇਹ ਕੀ ਹੁੰਦਾ ਕਿ ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਸਾਡੀ ਜਿਹੜੀ ਅੰਦਰ ਸਾਡੇ ਪੇਟ ਵਿੱਚ ਜੋ ਹੀਟ ਹੈਗੀ ਆ, ਕੋਈ ਵੀ ਚੀਜ਼ ਆ ਅਸੀਂ ਜਿੰਨੀ ਜਲਦੀ ਉਸਨੂੰ ਡਾਈਜੈਸਟ ਕਰ ਲਈਏ ਉਨਾ ਹੀ ਚੰਗਾ ਆ ਜੀ। ਜਿਸ ਤਰ੍ਹਾਂ ਕੋਈ ਵੀ ਆਪਾਂ ਮੈਂ ਕਹੂੰਗਾ ਵੀ ਆਪਾਂ ਚੀਜ਼ ਗਰਮ ਕਰ ਰਹੇ ਹਾਂ, ਆਪਾਂ ਥੱਲੇ ਅਗਨੀ ਵੀ ਬਲ ਰਹੇ ਹਾਂ ਅਤੇ ਜੇ ਅਗਨੀ ਦੇ ਉੱਤੇ ਪਾਣੀ ਪਾਈ ਜਾਈਏ ਅਤੇ ਉਹ ਕਿੰਨਾ ਟਾਈਮ ਲਊਗੀ, ਉਹ ਕਿੰਨੇ ਉਹਦੇ ਅਸਰ ਹੋਊਗਾ, ਹੈ ਨਾ ਜੀ। ਸੋ ਅਗੇਨ ਇਹ ਠੀਕ ਪ੍ਰੋਪਰ ਨਹੀਂ ਹੈਗਾ ਜਿਹੜੇ ਮੈਡੀਕਲ ਮਾਹਿਰ ਕਹਿੰਦੇ ਨੇ ਇਹਦੇ ਸੰਬੰਧ ਦੇ ਵਿੱਚ। ਸੋ ਤੁਸੀਂ ਉਹੀ ਗੱਲ ਹੈ ਵੀ ਜੇ ਪਾਣੀ ਪੀਣਾ ਵੀ ਆ ਤਾਂ ਖਾਣੇ ਦੇ ਨਾਲ ਠੰਡਾ ਪਾਣੀ ਨਹੀਂ ਪੀਣਾ ਹੈਗਾ, ਤੁਸੀਂ ਰੂਮ ਟੈਂਪਰੇਚਰ ਜੋ ਵੀ ਹੈਗਾ ਉਸ ਤਰ੍ਹਾਂ ਦਾ ਥੋੜ੍ਹਾ ਥੋੜ੍ਹਾ ਪਾਣੀ ਤੁਸੀਂ ਪੀ ਸਕਦੇ ਹੋ, ਆਈਸ ਤਾਂ ਬਿਲਕੁਲ ਵੀ ਨਹੀਂ ਜੀ। ਜੀ ਅੱਗੇ ਦੇਖੋ ਕਿਉਂਕਿ ਜਿਹੜੇ ਸਿਆਣੇ ਹੁੰਦੇ ਸੀ ਨਾ ਉਹ ਕੋਸਾ ਪਾਣੀ ਪੀਂਦੇ ਹੁੰਦੇ ਸੀ ਸਿਆਲਾਂ ਦੇ ਵਿੱਚ, ਰੋਟੀ ਤੋਂ ਬਾਅਦ ਜੇ ਥੋੜ੍ਹਾ ਜਿਹਾ ਪਾਣੀ ਪੀਣਾ ਉਹਨਾਂ ਨੇ 2-4 ਘੁੱਟਾਂ ਪੀਣੀਆਂ, ਕੋਸਾ ਕਹਿੰਦੇ ਹੁੰਦੇ ਸੀ, ਕੋਸਾ ਪਾਣੀ ਕਰਕੇ ਦੇਵੋ ਸਾਨੂੰ, ਫਿਰ ਅਸੀਂ ਜਿਹੜਾ ਹੈਗਾ ਰੋਟੀ ਤੋਂ ਬਾਅਦ 'ਚ ਉਹ ਦੇਈਦਾ ਸੀਗਾ। ਪਰ ਜਿਹੜੇ ਅੱਜ ਕੱਲ੍ਹ ਬੱਚੇ ਨੇ ਕਿਹਾ ਉਹ ਇੱਕ ਪਾਸੇ ਤਾਂ ਉਹਨਾਂ ਦਾ ਡਿਨਰ ਪਿਆ ਹੁੰਦਾ ਟੇਬਲ ਦੇ ਉੱਤੇ, ਦੂਜੇ ਪਾਸੇ ਲੈਪਟਾਪ ਪਿਆ ਹੁੰਦਾ ਹੈਗਾ, ਹੱਥ ਦੇ ਵਿੱਚ ਉਹਨਾਂ ਦਾ ਫੋਨ ਫੜਿਆ ਹੁੰਦਾ ਹੈ, ਬਿਲਕੁਲ ਖਾਣੇ 'ਚ ਬਿਲਕੁਲ ਧਿਆਨ ਨਹੀਂ ਹੁੰਦਾ ਜੀ।
ਉਹ ਕਿਉਂਕਿ ਧਿਆਨ ਉਹਨਾਂ ਦੂਜੇ ਪਾਸੇ ਹੁੰਦਾ ਖਾ ਰਹੇ ਨੇ, ਬਾਅਦ ਵਿੱਚ ਤੁਸੀਂ ਦੇਖੋ ਸਾਡੇ ਬੱਚੇ ਕਿਵੇਂ ਮੋਟੇ ਹੋ ਰਹੇ ਨੇ ਜੀ, ਕਿਉਂਕਿ ਉਧਰੋਂ ਟੀਵੀ ਚੱਲਦਾ ਹੁੰਦਾ, ਮਤਲਬ ਦੋ ਦੋ ਤਿੰਨ ਤਿੰਨ ਡਿਵਾਈਸ ਜਿਹੜੇ ਹੈਗੇ ਨੇ ਉਹਨਾਂ ਦੇ ਕੋਲ ਚੱਲਦੇ ਹੁੰਦੇ ਨੇ, ਮਤਲਬ ਲੈਪਟਾਪ, ਫੋਨ, ਟੀਵੀ, ਉਧਰੋਂ ਫੂਡ ਪਿਆ ਹੁੰਦਾ, ਮਤਲਬ ਉਹ ਤੁਸੀਂ ਆਪ ਸੋਚ ਸਕਦੇ ਹੈ ਕਿਉਂਕਿ ਬੱਚੇ ਦਾ ਜਿਹੜਾ ਹੈਗਾ ਧਿਆਨ ਆ ਖਾਣੇ ਵੱਲ ਕਿੰਨਾ ਹੈਗਾ, ਕਿ ਉਹ ਆਪਣੇ ਪ੍ਰੋਪਰਲੀ ਉਹ ਉਹਨਾਂ ਨੂੰ ਹਜ਼ਮ ਆਊਗਾ ਖਾਣਾ ਉੱਦਾਂ ਦਾ। ਅਤੇ ਵੈਸੇ ਅੱਜ ਕੱਲ੍ਹ ਬੱਚੇ ਜਿਹੜੇ ਜੰਕ ਫੂਡ ਬਹੁਤ ਜ਼ਿਆਦਾ ਖਾਣ ਲੱਗ ਗਏ, ਚਿਪਸ ਦਾ ਜਿਹੜਾ ਹੈਗਾ ਮਤਲਬ, ਜਾਂ ਹੋਰ ਜਿੰਨੇ ਵੀ ਜੰਕ ਫੂਡ ਹੈਗੇ ਨੇ ਉਹ ਭਾਵੇਂ ਤੁਸੀਂ ਪੈਕਟਾਂ ਦੇ ਪੈਕਟ ਲਿਆ ਕੇ ਰੱਖ ਦਿਉ, ਬੈਠੇ ਬੈਠੇ ਉਹ ਪਤਾ ਨਹੀਂ ਲੱਗਦਾ ਵੀ ਕਿੰਨਾ ਉਹਨਾਂ ਨੇ ਡਾਈਟ ਉਹ ਲੈ ਲਈ ਹੈਗੀ, ਕਿੰਨਾ ਖਾ ਲਿਆ ਹੈਗਾ, ਉਹਦੇ ਨੁਕਸਾਨ ਕਿਉਂਕਿ ਧਿਆਨ ਹੈ ਨਹੀਂ ਨਾ ਕੁਲਦੀਪ, ਤੁਸੀਂ ਜੰਕ ਫੂਡ ਖਾ ਰਹੇ ਹੋ, ਜੰਕ ਫੂਡ ਵਾਂਸ ਇਨ ਵਾਇਲ ਤਾਂ ਓਕੇ ਹੈਗਾ ਜੇ ਤੁਸੀਂ ਕੰਟੀਨਿਊਸਲੀ ਖਾ ਰਹੇ ਹੋ, ਤੇ ਉਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜੰਕ ਫੂਡ ਖਾਣ ਦੇ ਕਿੰਨੇ ਕਿੰਨੇ ਬੁਰੇ ਅਸਰ ਜਿਹੜੇ ਨੇ ਸਾਡੀ ਸਿਹਤ ਦੇ ਉੱਤੇ ਪੈਂਦੇ ਨੇ। ਸੋ ਕੋਸ਼ਿਸ਼ ਕਰੋ ਜਿੰਨਾ ਵੀ ਆਪਾਂ ਘੱਟ ਕਰ ਸਕਦੇ ਹਾਂ ਬੱਚਿਆਂ ਨੂੰ, ਔਰ ਖਾਸ ਤੌਰ ਦੇ ਉੱਤੇ ਰਾਤ ਨੂੰ ਤਾਂ ਬਿਲਕੁਲ ਨਹੀਂ ਹੈਗਾ, ਸਵੇਰੇ ਤਾਂ ਦੁਪਹਿਰੇ ਤਾਂ ਚਲੋ ਫਿਰ ਵੀ ਬੰਦਾ ਆਪਣੀ ਥੋੜ੍ਹੀ ਬਹੁਤੀ ਐਕਸਰਸਾਈਜ਼ ਹੋ ਜਾਂਦੀ ਆ, ਡਾਈਜੈਸਟ ਹੋ ਜਾਂਦੇ ਆ, ਅਤੇ ਸੌਣ ਤੋਂ ਪਹਿਲਾਂ ਤਾਂ ਬਿਲਕੁਲ ਵੀ ਜੰਕ ਫੂਡ ਨਹੀਂ ਖਾਣਾ ਚਾਹੀਦਾ। ਅਤੇ ਬਾਕੀ ਇੱਕ ਮੈਂ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਖਾਣ ਦੇ ਸੰਬੰਧ ਵਿੱਚ ਜਦੋਂ ਅਸੀਂ ਸੌਣਾ ਆ ਘੱਟੋ ਘੱਟ 3 ਘੰਟੇ ਪਹਿਲਾਂ ਜਿਹੜਾ ਆ ਤੁਸੀਂ ਜੇ ਚਾਹ ਕੌਫੀ ਲੈਣੀ ਆ, ਪਰ ਜਦੋਂ ਤੁਸੀਂ ਸੌਣਾ ਮੰਨ ਲਓ ਤੁਸੀਂ 10 ਵਜੇ ਸੌਂਦੇ ਹੋ, ਅਤੇ ਉਹ ਜੇ ਚਾਹ ਕੌਫੀ ਲੈਣੀ ਆ ਤਾਂ 7 ਵਜੇ ਤੋਂ ਪਹਿਲਾਂ ਲੈ ਲਓ, ਜਿੱਦਾਂ ਸੌਣ ਤੋਂ 3 ਘੰਟੇ ਪਹਿਲਾਂ ਅਵੋਇਡ ਕਰੋ ਕੌਫੀ ਜਾਂ ਚਾਹ, ਕਿਉਂਕਿ ਇਹਦੇ ਨਾਲ ਫਿਰ ਇਹਦੇ ਨਾਲ ਜਿਹੜੀ ਸਾਡੀ ਬੋਡੀ ਦੇ ਵਿੱਚ ਐਸਿਡਿਕ ਮਾਤਰਾ ਜ਼ਿਆਦਾ ਹੋ ਜਾਂਦੀ ਆ, ਅਤੇ ਫਿਰ ਰਾਤ ਨੂੰ ਵੀ ਕਈ ਵਾਰੀ ਨੀਂਦ ਪ੍ਰੋਪਰ ਨਹੀਂ ਆਉਂਦੀ ਜੀ। ਜੀ, ਸੋ ਅਵੋਇਡ ਕਰਨਾ ਚਾਹੀਦਾ ਖਾਸ ਤੌਰ 'ਤੇ। ਜੀ, ਕਈ ਵਾਰ ਦੇਖੀਦਾ ਜੀ ਮੋਸਟਲੀ ਆਮ ਘਰਾਂ ਦੇ ਵਿੱਚ ਆਪਾਂ ਦੇਖੀਦਾ ਫਰੋਜ਼ਨ ਸਟੱਫ ਜਿਹੜਾ ਹੈਗਾ ਲੋਕ ਬਹੁਤ ਜ਼ਿਆਦਾ ਯੂਜ਼ ਕਰਨ ਲੱਗ ਗਏ ਨੇ, ਜਾਂ ਕਿ ਪਰਿਵਾਰਾਂ ਦੇ ਕੋਲ ਓਨਾ ਟਾਈਮ ਨਹੀਂ ਹੈਗਾ ਬੱਚਿਆਂ ਵਾਸਤੇ ਕੁੱਕ ਕਰਕੇ ਦੇਣ ਨੂੰ, ਜਾਂ ਕਿ ਜਿੱਦਾਂ ਪੈੜੀ ਵਗੈਰਾ ਹੋਏ ਜਾਂ ਫਰੋਜ਼ਨ ਪੀਜ਼ੇ ਹੋਏ ਹੈਗੇ ਨੇ, ਮਤਲਬ ਉਹਨਾਂ ਦੇ ਵੀ ਜਿਹੜੇ ਸਾਈਡ ਇਫੈਕਟ ਬੱਚਿਆਂ ਦੇ ਉੱਤੇ ਵਾਕਈ ਪਤਾ ਨਹੀਂ ਕਿੰਨੇ ਕਿੰਨੇ ਮਹੀਨਿਆਂ ਤੋਂ ਉਹ ਫਰੀਜ਼ਰ ਦੇ ਵਿੱਚ ਪਏ ਹੁੰਦੇ ਨੇ, ਮੁੜ ਕੇ ਬਾਅਦ ਦੇ ਵਿੱਚ ਬੱਚੇ ਕਈ ਤਾਂ ਮੈਕਰੋ ਦੇ ਵਿੱਚ ਗਰਮ ਕਰ ਲੈਂਦੇ ਨੇ, ਕਈ ਜੋ ਕਿ ਏਅਰ ਫਰਾਇਰ ਹੁੰਦਾ ਹੈਗਾ ਉਹਦੇ ਵਿੱਚ ਗਰਮ ਕਰਕੇ ਖਾਂਦੇ ਨੇ, ਵਾਕਈ ਉਹਦੇ ਜਿਹੜੇ ਵੱਡੇ ਨੁਕਸਾਨ ਨੇ। ਅਤੇ ਨਾਲ ਦੀ ਨਾਲ ਆਪਾਂ ਗੱਲ ਕਰਦੇ ਹੈਗੇ ਹਾਂ ਕੌਫੀ, ਕਿਉਂਕਿ ਹੁਣ ਸਿਆਲਾਂ ਦਾ ਮੌਸਮ ਹੈਗਾ ਚੱਲਦਾ, ਲੋਕ ਕੌਫੀ ਆਪਣੇ ਮਤਲਬ ਹਰੇਕਾਂ ਦਾ ਆਪਦਾ ਟੇਸਟ ਹੁੰਦਾ ਹੈਗਾ, ਕਿਸੇ ਨੇ ਤਾਂ ਜੀ ਵਿੱਚ ਮਿਲਕ ਪਾਉਣਾ ਹੈਗਾ ਜਾਂ ਇਕੱਲੇ ਬਲੈਕ ਕੌਫੀ, ਤੁਹਾਡੀ ਮਤਲਬ ਆਪਦੇ ਪਰਸਨਲ, ਬਾਕੀ ਹਰੇਕ ਦਾ ਆਪਦਾ ਟੇਸਟ ਹੈਗਾ, ਅਤੇ ਕਿਹੜੀ ਕੌਫੀ ਜ਼ਿਆਦਾ ਤੁਸੀਂ ਰਿਕਮੈਂਡ ਕਰਦੇ ਹੋ? ਬਲੈਕ ਹੋਣੀ ਚਾਹੀਦੀ ਆ? ਆਪਣਾ ਟੌਪਿਕ ਨਾ ਥੋੜ੍ਹਾ ਜਿਹਾ ਡਿਫਰੈਂਟ ਹੋ ਗਿਆ, ਆਪਾਂ ਕਿਸੇ ਨਾਲ ਤਾਂ ਪੂਰਾ ਟੌਪਿਕ ਚਾਹ ਕੌਫੀ ਦੇ ਕਰ ਲਾਂਗੇ ਜੀ। ਕੌਫੀ ਦੇ ਆਪਣੇ ਫਾਇਦੇ ਨੇ, ਹੈਗੇ ਨੇ ਜੀ, ਔਰ ਕੌਫੀ ਪੀਣ ਵਾਲੇ ਨੂੰ ਕਹਿੰਦੇ ਹਾਰਟ ਦੀਆਂ ਸਮੱਸਿਆਵਾਂ ਬਹੁਤ ਘੱਟ ਹੁੰਦੀਆਂ ਨੇ ਜੀ ਜੀ, ਅਤੇ ਉਹਨੂੰ ਜਿਹੜੀ ਹੈਗੀ ਆ ਡਾਇਬਿਟੀਜ਼ ਟਾਈਪ 2 ਜਿਹੜੀ ਆ ਉਹ ਘੱਟ ਜਾਂਦੀ ਆ ਜੀ ਜੀ। ਅਤੇ ਚਾਹ ਪੀਣ ਵਾਲਿਆਂ ਦੇ ਆਪਣੇ ਫਾਇਦੇ ਨੇ, ਔਰ ਖਾਸ ਤੌਰ 'ਤੇ ਹਰਬਲ ਜਾਂ ਫਿਰ ਗ੍ਰੀਨ ਟੀ ਦੀ ਗੱਲ ਕਰੀਏ ਉਹਦੇ ਬੜੇ ਤਕੜੇ ਫਾਇਦੇ ਨੇ, ਮੈਨੂੰ ਲੱਗਦਾ ਜਿਹੜਾ ਪੂਰਾ ਟੌਪਿਕ ਹੈ ਇਹ ਜਿਹੜਾ ਆਪਾਂ ਡਰਿੰਕ ਵਾਲਾ, ਤਾਂ ਮੈਂ ਹਿੱਟ ਕੀਤਾ ਸੀਗਾ ਕਿ ਆਪਾਂ ਇਹ ਜਿਹੜਾ ਹੁਣ ਨੈਕਸਟ ਟੌਪਿਕ ਕਰਨਾ ਹੈਗਾ, ਆਪਾਂ ਕੌਫੀ, ਹਰਬਲ ਟੀ, ਗ੍ਰੀਨ ਟੀ ਜੋ ਹੈਗੀਆਂ ਨੇ ਵੱਖੋ ਵੱਖਰੀਆਂ ਟੀ ਹੈਗੀਆਂ ਨੇ, ਜਾਂ ਚਾਹ ਦੇ ਸਾਨੂੰ ਕੀ ਫਾਇਦੇ ਹੈਗੇ ਨੇ, ਅਤੇ ਇੱਥੇ ਅਸੀਂ ਜਿਹੜਾ ਪ੍ਰੋਗਰਾਮ ਦੀ ਸਮਾਪਤੀ ਕਰਦੇ ਹੈਗੇ ਹਾਂ। ਜਿਹੜਾ ਸਾਡਾ ਕੰਟੀਨਿਊ ਐਪੀਸੋਡ ਚੱਲਦਾ ਹੈਗਾ ਬੈਕ ਟੂ ਬੇਸਿਕ ਦੇ ਉੱਤੇ, ਤੁਸੀਂ ਜੁੜੇ ਰਹੋ, ਕਿਉਂਕਿ ਸਾਡਾ ਯੂਟਿਊਬ ਚੈਨਲ ਜੋ ਕਿ ਕਾਫਲਾ ਟੀਵੀ ਦੇ, ਅਗਰ ਤੁਸੀਂ ਸਾਡੇ ਪਹਿਲੇ ਐਪੀਸੋਡ ਨਹੀਂ ਦੇਖੇ ਹੈਗੇ, ਤੁਸੀਂ ਯੂਟਿਊਬ 'ਤੇ ਲੌਗਇਨ ਕਰਕੇ ਸਬਸਕ੍ਰਾਈਬ ਕਰਕੇ ਤੁਸੀਂ ਵਾਚ ਕਰ ਸਕਦੇ ਹੈਗੇ ਹੋ। 905-601-8811 ਥਾਪਰ ਸਾਹਿਬ ਦਾ ਫੋਨ ਨੰਬਰ ਸਕਰੀਨ 'ਤੇ ਦਿੱਤੇ ਗਏ ਨੰਬਰ, ਜਾਂ ਤੁਸੀਂ ਮੇਰੇ ਨਾਲ ਕਾਲ ਕੀਤੀ ਜਾ ਸਕਦੀ ਆ 647-947-0770 ਦੇ ਉੱਤੇ। ਵਿੰਟਰ ਹੈਗੀ ਆ, ਇੰਜੋਏ ਕਰੋ ਇਸ ਵੈਦਰ ਦਾ ਵੀ, ਗਰਮੀਆਂ ਦਾ ਵੀ ਤੁਸੀਂ ਵੈਦਰ ਦਾ ਇੰਜੋਏ ਕਰਦੇ ਹੋ, ਅਤੇ ਸਰਦੀਆਂ ਦੇ ਵੀ ਸਾਨੂੰ ਇਸ ਵੈਦਰ ਦਾ ਜਿਹੜਾ ਇੰਜੋਏ ਕਰਨਾ ਚਾਹੀਦਾ ਹੈਗਾ, ਤਾਂ ਹੀ ਅਸੀਂ ਇਸ ਮੁਲਕ ਦੇ ਵਿੱਚ ਰਹਿ ਰਹੇ ਹਾਂ। ਕਈ ਮੁਲਕਾਂ ਦੇ ਵਿੱਚ 21 ਵੈਦਰ ਚੱਲਦਾ ਹੈਗਾ, 12 ਮਹੀਨੇ ਗਰਮੀ ਹੋ ਰਹਿੰਦੀ ਹੈਗੀ ਆ, ਇਸ ਕਰਕੇ ਅਸੀਂ ਲੱਕੀ ਹਾਂ, ਅਸੀਂ ਵੈਦਰ ਦਾ ਵਿੰਟਰ ਦਾ ਵੀ ਇੰਜੋਏ ਕਰਦੇ ਹੈਗੇ ਹਾਂ ਅਤੇ ਸਰਦੀਆਂ ਦੇ ਵੀ ਇੰਜੋਏ ਕਰਦੇ ਹੈਗੇ ਹਾਂ। ਇਹ ਨਹੀਂ ਘਬਰਾਉਣਾ ਹੀ ਚਾਹੀਦਾ ਹੈਗਾ ਜੀ, ਸਰਦੀਆਂ ਆ ਗਈਆਂ ਵੀ ਅਸੀਂ ਤਾਂ ਬਹੁਤ ਤੰਗ ਹੋ ਗਏ ਜੀ, ਸਾਡਾ ਦਿਲ ਨਹੀਂ ਲੱਗਦਾ ਹੈਗਾ, ਤੁਸੀਂ ਜਾਣਾ ਹੈਗਾ ਸਰਦੀਆਂ ਦੇ ਵਿੱਚ ਕਿਤੇ 2-4 ਦਿਨ ਵਾਸਤੇ, ਕਿਤੇ ਵਕੇਸ਼ਨ 'ਤੇ ਗਰਮ ਮੁਲਕ ਦੇ ਵਿੱਚ ਚਲੇ ਜਾਵੋ 2-4 ਦਿਨ ਵਾਸਤੇ, ਬੜੀ ਵੱਡੀ ਚੇਂਜਿੰਗ ਤੁਹਾਨੂੰ ਲੱਗੂਗੀ, ਵਧੀਆ ਇੰਜੋਏ ਕਰੇਂਗੇ ਤੁਸੀਂ, ਕਿਉਂਕਿ ਵਿੰਟਰ ਦੇ ਵਿੱਚ ਵੀ ਇੰਜੋਏ ਕਰਨਾ ਚਾਹੀਦਾ। ਥਾਪਰ ਸਾਹਿਬ ਆਪਾਂ ਲਈਏ ਇਜਾਜ਼ਤ ਫਿਰ, ਅਤੇ ਆਪਾਂ ਨੈਕਸਟ ਐਪੀਸੋਡ ਦੇ ਵਿੱਚ ਜੋ ਕਿ ਸਾਨੂੰ ਚਾਹ, ਕੌਫੀ, ਗ੍ਰੀਨ ਟੀ ਦੇ ਜਾਂ ਹੋਰ ਜਿਹੜੇ ਹਰਬਲ ਪ੍ਰੋਡਕਟ ਹੈਗੇ ਨੇ ਸਾਨੂੰ ਕੀ ਫਾਇਦੇ ਨੇ, ਅਸੀਂ ਨੈਕਸਟ ਐਪੀਸੋਡ ਦੇ ਵਿੱਚ ਜੁੜਾਂਗੇ। ਤਦ ਤੱਕ ਸਾਡੇ ਨਾਲ ਜੁੜੇ ਰਹੋ, ਹੁਣ ਲੈਂਦੇ ਹਾਂ ਅਸੀਂ ਇਜਾਜ਼ਤ, ਸਤਿ ਸ਼੍ਰੀ ਅਕਾਲ।